हाँ जी सारे सत श्रीकाल। अरे मैं बहुत दुखी है, जदों का मैनू पता लग गया है भी 10 हज़ार वाला मोबाइल 40 हज़ार च मिलिया करूगा, जदों का मैनू पता लग गया है भी कारा इलेक्ट्रॉनिक डिवाइस इतों तक कि LED बल्ब भी जोड़े है वो इन्ने क महंगे हो जाएंगे भी आम बंदे की पहुँच तो बाहर हो जाएंगे। कारा जिड़िया हूँ जाके तुम हैंड टू हैंड ले आने, साल साल की बुकिंग होया करूगी, फिर जाके मिलया कर जिन्हों चीज़ों के भी इलेक्ट्रॉनिक डिवाइस लगता सैमी कनैक्टर लगते हैं, वो चिप नहीं होंगी है वो लगते हैं, वो सारिया चीज़ा जब बहुत महंगे रेटा मिले करनियाँ जो हो सकता मिले ही ना कर। ये बहुत सारिया रिसर्चा चल रही, मैनू भी समझाया कि रात को 2 घंटा लाया भाजी ने मेरे से, पर मैंने समझ नहीं आई। आप एक बार फिर तो समझते हैं भाजी ने बुला के भी दोबारा सानू समझाओ, हो सकता मेरे भी दिमाग च बह जाए तो तुम भी समझ लो। ठीक है लो जी ध्यान ना समझो भाजी, एक मिनट गल सुनो भाजी। सत श्रीकाल भाजी, मैं बहुत दुखी हाँ, आ हर पासे महंगाई की मार, मंदी की मार। पहला आप दर्शकों दसिया से तुम भी गल आप शेयर की बी, पहला रशिया तो यूक्रेन की लड़ाई लग गई थी, उदो भी आप सारे दसिया से भी महंगाई वधन वाली है, महंगाई वधन वाली है, उदो लोगों ने अपन सीरियस नहीं लिया। हुण महंगाई वधनी शुरू हो गई है तो हुण ये पता लग गया भी होर भी ज़्यादा वध जूगी जो चाइना तो ताइवान की लड़ाई लग जूगी। एक सैमी कनैक्टर नाम की कोई चीज़ हैगी है, वो दसो पहला भी वह की होंगी है, कहते भी वह महंगी मिलने लग जू ज मिलनी नहीं, वह महंगाई वध जू, वो दसो पहला वो बारे, तो फिर जी महंगाई किमें वधूगी, तो फिर यहाँ जो कोई हल हैगा तो वह भी दसो। रात भी तुम मैं पता मेरे से टाइम लाया जो 2-2 घंटे मैंने समझ नहीं आई, पर एक बार फिर समझा दो अब मेरे नाल साढ़े जिहड़े देखने वाले है ये भी सारे समझ लैणगे। सत श्री अकाल सारे। देखो जी सैमी कंडक्टर मेन की होंगे, सैमी कंडक्टर एक छोटी जी चिप होंगी है, चिप की होंगी एक छोटी जी पीस होंगे, एक छोटा जहा बिल्कुल जिहड़ा हर इलेक्ट्रॉनिक आइटम के लगता है, किसी भी चीज़ में कोई भी जो आप लाइट या इलैक्ट्रिसिटी बिजली जो पास कराने ना, वो सैमी कंडक्टर उन्होंने रेगुलेट करता है किनू किन्नी देनी है, उस मशीन को किन्नी देनी है, किमें देनी है, वो सैमी कंडक्टर देखता है। इस करके कोई भी इलेक्ट्रॉनिक चीज़ जिहड़ी बिजली नाल या सैल नाल चलती है उनके विच सैमी कंडक्टर होंदा ही होंदा है। अच्छा भावें वह मोबाइल फोन है, भावें वह कंप्यूटर है, भावें वह रिमोट है, टीवी वाला एसी वाला रिमोट है, अजकल दे एसी जिहड़े चलते हैं क्योंकि वह सारा कुछ इलेक्ट्रॉनिक होंदा, डिस्प्ले होंदी है, सारा कुछ फ्रिज और अपने घर जिन्हें भी इलेक्ट्रॉनिक आइटम ने बिजली नाल या सैल नाल चलने वाली आइटम उन्होंने सारे सैमी कंडक्टर होंगे। अच्छा अच्छा मतलब अगर सैमी कंडक्टर ना हो इलेक्ट्रॉनिक चीज़ा जो अपने आले दुआले कुछ भी नहीं चलेगा, मतलब सस्ती हो चीज महंगी हो इलेक्ट्रॉनिक वो तो सारिया चाहता है। बिल्कुल बिल्कुल 5 पैसे तो लैके एक सैमी कंडक्टर 5 पैसे तो लैके लखा रुपये तक का हो सकता है। अच्छा तो सैमी कंडक्टर इन्नी जरूरी चीज है। हुण मेन चीज़ की है कि दुनिया के जिन्ना भी सैमी कंडक्टर बनता है ठीक है 60 तो लैके 68% मतलब 60 तो लैके 68% ताइवान के बनता है, चाइना के ताइवान के बनता है। बल्ले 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 60 तो लैके 68% यानी पिछे 32% ही रह गया जो दूजे देश बनाते हैं। बिल्कुल बिल्कुल। अच्छा अपना इंडिया भी कुछ करता तैयार है, इंडिया के सैमी कंडक्टर कितने भी नहीं बनता, पिछे जे जो करोना होया उदो करोना लॉकडाउन के बहुत पंगा होया, टाटा ने कहा कि असं सैमी कंडक्टर इंडिया से बनाना शुरू करा। ठीक है मोदी गवर्नमेंट ने अपनी भारत सरकार ने इंडियंस ने बहुत उपराले किए कि आप सैमी कंडक्टर बनाइए, फैक्ट्रियां लग रही ने लेकिन उन्होंने फैक्ट्रिया तैयार होने से ही 3 तो 5 तो 7 साल लगनगे, इन्ना सौखा नहीं। आप ताइवान रल के उन्होंने टेक्नोलॉजी इतने लिया रहे हैं, इतने बनाने की कोशिश हो रही है, इतने बनाए जाएंगे लेकिन उन्होंने 3 साल 5 साल 7 साल लगनगे। ठीक है इस करके जो अगर ताइवान से चाइना की जो लड़ाई लगी ठीक है तो ये समझ लो कि सारिया चीज़ें चलनिया बंद हो जाएंगी, अपने घर लगे LED बल्ब, अपने कोई भी इक्विपमेंट कोई भी चीज़ जी इलेक्ट्रॉनिकली चलती है सारा कुछ बंद हो जाएगा। ईवन तुम ये सोचो कि अज की डेट के ट्रक तो कारा उन्होंने भी डिजिटल सिस्टम लगे होंगे, उन्होंने भी सारा कुछ चलता है, वो भी चलने बंद हो जाएंगे। जो ट्रका कारा चलने बंद हो गए समझ लो कि कोई भी चीज़ आनी जानी औखी हो जाऊगी। नाले बीच लोग कह रहे हैं भी जो चाइना के ताइवान ताइवान की लड़ाई लग गई तो वधिया हो जाऊगा क्योंकि चाइना का साथ अमरीका दूगा, तो फिर मतलब आपस ही दुश्मन दुश्मन ना लड़के मर जूगा तो भारत को फायदा होगा। कहते देखो चाइना जे चाइना तो अमेरिका की लड़ाई लगती है ठीक है फिर तो ठीक है, पर जे चाइना ताइवान अमेरिका जापान की लड़ाई लगती है तो तुम एक चीज़ सोचो कि जापान चाइना के ताइवान बहुत व्डे अजे देश ने जोड़े सारा वो दुनिया के सैमी कंडक्टर बनाते हैं, जे जापान भी आ गया जापान जरा आऊगा ही आऊगा क्योंकि उस एरिए है, फिर उस तो बाद नॉर्थ कोरिया साउथ कोरिया उत्थे भी बनता है, साउथ बाकी बचा हुआ साउथ कोरिया के भी बनता है, अगर साउथ कोरिया भी आ गया क्योंकि उस एरिए है क्योंकि उस एरिए दे विचों समान आना होंदा उत्तों ही जहाज चलने होंदे ने उत्तों ही शिप्स दे विच आंदा है, जदों आपां लैके आंदे आ तो शिप्स दे थ्रू आंदा है,
ਉਹ ਉਸੇ ਸਾਊਥ ਚਾਈਨਾ ਸੀ ਦੇ ਵਿੱਚੋਂ ਸਾਰਾ ਮਾਲ ਆਉਂਦਾ, ਜੇ ਉਹ ਸਾਊਥ ਚਾਈਨਾ ਸੀ ਦੇ ਵਿੱਚ ਲੜਾਈ ਲੱਗੀ ਹੋਈ ਤਾਂ ਮਾਲ ਆਊਗਾ ਕਿਵੇਂ, ਔਰ ਅਗਰ ਮਾਲ ਨਹੀਂ ਆਊਗਾ ਤਾਂ ਕੀ ਬਣੂਗਾ। ਕਈ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਆਪਾਂ ਆਪਦੇ ਜਹਾਜ਼ ਮੰਗਾ ਕੇ ਲੈ ਲਾਂਗੇ। ਤੁਸੀਂ ਇੱਕ ਚੀਜ਼ ਦੇਖੋ ਕਿ ਜੇ ਜਹਾਜ਼ਾਂ ਜਹਾਜ਼ ਕਾਹਦੇ ਨਾਲ ਚੱਲਦੇ ਨੇ, ਉਹ ਵੀ ਇਲੈਕਟ੍ਰੋਨਿਕਸ 'ਤੇ ਚੱਲਦੇ ਨੇ, ਉਹਦੇ 'ਚ ਵਿੱਚ ਵੀ ਸੈਮੀ ਕੰਡਕਟਰ ਲੱਗਦਾ, ਜੇ ਉਹਨਾਂ ਦੇ ਵਿੱਚ ਰਿਪੇਅਰ ਬਹੁਤ ਜਲਦੀ ਪਾਰਟਸ ਬਦਲੇ ਜਾਂਦੇ ਨੇ, ਹਰ ਵਾਰੀ ਰਿਪੇਅਰ ਹੁੰਦੇ, ਕੁਛ ਘੰਟਿਆਂ ਦੀ ਫਲਾਈਟ ਤੋਂ ਬਾਅਦ ਪਾਰਟਸ ਬਦਲਣੇ ਪੈਂਦੇ ਨੇ, ਜਦੋਂ ਉਹ ਪਾਰਟਸ ਬਦਲਣ ਵਾਸਤੇ ਸੈਮੀ ਕੰਡਕਟਰ ਨਹੀਂ ਆਊਗਾ ਤਾਂ ਜਹਾਜ਼ ਕਿਵੇਂ ਚੱਲੇਗਾ। ਯਾਨੀ ਉਹ ਵੀ ਬੰਦ, ਉਹ ਵੀ ਬੰਦ, ਇੰਪੋਰਟ ਐਕਸਪੋਰਟ ਵੀ ਬੰਦ, ਇੰਪੋਰਟ ਐਕਸਪੋਰਟ ਵੀ ਬੰਦ। ਅਤੇ ਜੇ ਕੋਈ ਆਪਾਂ ਸਪੈਸ਼ਲੀ ਰੱਖਾਂਗੇ ਵੀ, ਤੁਸੀਂ ਇੱਕ ਚੀਜ਼ ਦੇਖੋ, ਜੇ 68% ਤੋਂ ਲੈ ਕੇ 70% ਤੱਕ ਜੇ ਦੁਨੀਆ ਦਾ ਸੈਮੀ ਕੰਡਕਟਰ ਬਣਨਾ ਬੰਦ ਹੋ ਜਾਊਗਾ ਜਾਂ ਆਉਣਾ ਬੰਦ ਹੋ ਜਾਊਗਾ ਤਾਂ ਬਾਕੀ ਜਿਹੜਾ 30% ਬਚਿਆ ਹੈ ਉਹਦਾ ਕੀ ਬਣੂਗਾ? ਉਹ ਸਾਰਾ ਜਾਊਗਾ ਮਿਲਟਰੀ ਦੇ ਵਿੱਚ, ਆਰਮੀ ਦੇ ਵਿੱਚ, ਕਿਉਂਕਿ ਆਰਮੀ ਨੂੰ ਵੀ ਸੈਮੀ ਕੰਡਕਟਰ ਦੀ ਜ਼ਰੂਰਤ ਹੈ, ਉਹਨਾਂ ਦੇ ਇਕੁਇਪਮੈਂਟ, ਉਹਨਾਂ ਦੀ ਸਾਰੀਆਂ ਚੀਜ਼ਾਂ ਵੀ ਉਹਦੇ ਨਾਲ ਚੱਲਦੀਆਂ, ਆਪਣੇ ਜਿਹੜੇ ਲੜਾਕੂ ਜਹਾਜ਼ ਹੈ, ਮਿਜ਼ਾਈਲਾਂ ਨੇ, ਬੰਬ ਨੇ, ਉਹਨਾਂ ਸਾਰਿਆਂ ਵਾਸਤੇ ਇਲੈਕਟ੍ਰੋਨਿਕ ਸਿਸਟਮ ਚਾਹੀਦੇ ਹੁੰਦੇ, ਸੈਮੀ ਕੰਡਕਟਰ ਚਾਹੀਦੇ ਹੁੰਦੇ। ਮਤਲਬ ਸਿਰਫ ਮਿਲਟਰੀ ਦੇ ਯੂਜ਼ ਵਾਸਤੇ ਮਾੜਾ ਮੋਟਾ ਬਚੂਗਾ, ਉਹ ਵੀ ਬਹੁਤ ਔਖਾ, ਕਿਉਂਕਿ ਜਿਹੜੇ ਦੇਸ਼ ਬਣਾਉਂਦੇ ਨੇ ਤੁਸੀਂ ਉਹ ਸੋਚੋਗੇ ਉਹ ਮਹਿੰਗਾ ਵੇਚਣਗੇ, ਉਹਨੂੰ ਵੇਚਣਗੇ ਜਿਹੜਾ ਸਾਰਾ ਵੱਧ ਪੈਸੇ ਦਊਗਾ, ਡਾਲਰਾਂ ਦੇ ਹਿਸਾਬ ਨਾਲ ਵੇਚਣਗੇ, ਅਮੈਰੀਕਾ ਖਰੀਦੂਗਾ, ਹੋਰ ਵੱਡੇ ਦੇਸ਼ ਖਰੀਦਣਗੇ। ਜੇ ਇੰਡੀਆ ਨੂੰ ਕੁਛ ਮਿਲਿਆ ਵੀ ਤਾਂ ਸਿਰਫ ਔਰ ਸਿਰਫ ਮਿਲਟਰੀ ਦੇ ਯੂਜ਼ ਵਾਸਤੇ ਚਲਾ ਜਾਊਗਾ, ਆਮ ਲੋਕਾਂ ਵਾਸਤੇ ਸ਼ਾਇਦ ਨਹੀਂ ਬਚੂਗਾ, ਕਿਉਂਕਿ ਮਿਲਟਰੀ ਨੂੰ ਦੇਣਾ ਬਹੁਤ ਜ਼ਰੂਰੀ ਹੈ। ਕੱਲ੍ਹ ਨੂੰ ਚਾਈਨਾ ਆਪਣੇ 'ਤੇ ਹਮਲਾ ਕਰਦੇ ਜਾਂ ਵਰਲਡ ਵਾਰ 3 ਲੱਗ ਜਾਏ ਜਾਂ ਕਿਸੇ ਵੀ ਤਰ੍ਹਾਂ ਦੀ ਵਰਲਡ ਵਾਰ ਲੱਗ ਜਾਏ ਤਾਂ ਉਦੋਂ ਮਿਲਟਰੀ ਇਕੁਇਪਮੈਂਟ ਜ਼ਿਆਦਾ ਜ਼ਰੂਰੀ ਹੋਣਗੇ, ਜਦਕਿ ਆਮ ਲੋਕਾਂ ਦੀ ਜ਼ਰੂਰਤ ਹੋ, ਮਤਲਬ ਆਪਣੀਆਂ ਕਾਰਾਂ ਵੀ ਬੰਦ ਹੋ ਸਕਦੀਆਂ, ਸਕੂਟਰੀਆਂ, ਮੋਟਰਸਾਈਕਲ, ਐਵਰੀਥਿੰਗ, ਸਾਰਾ ਕੁਝ ਬੰਦ ਹੋ ਜਾਏਗਾ ਹੋਲ ਦੇ ਉੱਤੇ। ਇਹ ਐਡੀ ਵੱਡੀ ਪ੍ਰੋਬਲਮ ਹੈ ਅੱਜ ਦੀ ਡੇਟ 'ਚ, ਜਿਹੜਾ ਲੋਕ ਸਮਝ ਰਹੇ ਹੈ, ਕਹਿ ਰਹੇ ਹੈ ਕਿ ਕੋਈ ਨਾ ਚਾਈਨਾ ਦੀ ਲੜਾਈ ਲੱਗਣ ਦੋ, ਚਾਈਨਾ ਤਾਈਵਾਨ ਲੜੂਗਾ, ਅਮੈਰੀਕਾ ਆਪੇ ਆਊਗਾ, ਅਮੈਰੀਕਾ ਚਾਈਨਾ ਦੀ ਐਸੀ ਗੱਲ ਕਰ ਦੂਗਾ। ਅੱਛਾ, ਜਿਵੇਂ ਯੂਕਰੇਨ ਦੇ ਰਸ਼ੀਆ ਦੇ ਵਿੱਚ ਲੋਕ ਕਹਿੰਦੇ ਸੀ ਨਾ ਕਿ ਲੜਾਈ ਲੱਗੀ ਆਪਾਂ ਨੂੰ ਫਾਇਦਾ ਹੀ ਹੈ, ਚੰਗੀ ਗੱਲ ਹੈ, ਉਵੇਂ ਨਹੀਂ ਹੈ। ਇਹਦੇ ਵਿੱਚ ਡਾਇਰੈਕਟ ਅਮੈਰੀਕਾ ਆਊਗਾ, ਇਹ ਜਿਹੀ ਚੀਜ਼ ਆ, ਉੱਥੋਂ ਜਿਹੜੀਆਂ ਚੀਜ਼ਾਂ ਬੰਦ ਹੋਈਆਂ ਸੀ ਉਹਦਾ ਫਿਰ ਵੀ ਮਾੜਾ ਮੋਟਾ ਚਲਨ ਚੱਲ ਪਿਆ, ਲੇਕਿਨ ਜੇ ਇਹ ਚੀਜ਼ ਬੰਦ ਹੋਊਗੀ ਤਾਂ ਚਲਨ ਚੱਲਣਾ ਬਹੁਤ ਔਖਾ ਹੋ ਜਾਏਗਾ। ਆਮ ਲੋਕ ਤਾਂ ਇਹੀ ਸੋਚ ਰਹੇ ਸੀ ਵੀ ਜਿਵੇਂ ਚਲੋ ਲੜਾਈ ਲੱਗ ਗਈ ਤਾਂ ਖਾਣ ਪੀਣ ਵਾਲੀਆਂ ਚੀਜ਼ਾਂ ਮਹਿੰਗੀਆਂ ਹੋ ਜਾਣਗੀਆਂ ਜਾਂ ਨਹੀਂ ਮਿਲਣਗੀਆਂ, ਜਾਂ ਜਿਵੇਂ ਤੇਲ ਵਗੈਰਾ ਹੈ ਜਿਹੜਾ ਉਧਰੋਂ ਆਉਂਦਾ ਹੈਗਾ ਵੀ ਉਹ ਮਹਿੰਗਾ ਹੋਊਗਾ, ਉਹਦੇ ਨਾਲ ਨਾਲ ਇਹ ਚੀਜ਼ਾਂ ਵੀ ਮਹਿੰਗੀਆਂ ਹੋ ਜਾਣਗੀਆਂ। ਸੋਚੋ ਤੇਲ ਵੀ ਮਹਿੰਗਾ, ਆਹ ਵਾਲੀਆਂ ਚੀਜ਼ਾਂ ਵੀ ਨਹੀਂ ਮਹਿੰਗੀਆਂ, ਚੀਜ਼ਾਂ ਵੀ ਮਹਿੰਗੀਆਂ, ਸਾਰਾ ਕੁਝ ਮਹਿੰਗਾ ਤੇ ਫਿਰ ਕੀ ਬਣੂਗਾ? ਬੰਦਾ ਮਤਲਬ ਮਰਿਆ ਹੀ ਮਰਿਆ ਹਰ ਪਾਸੋਂ, ਬਿਲਕੁਲ ਨਾ ਖਾਣ ਪੀਣ ਨੂੰ, ਨਾ ਕਿਤੇ ਬਾਹਰ ਅੰਦਰ ਜਾਣ ਨੂੰ, ਤੇ ਨਾ ਕੋਈ ਐਂਟਰਟੇਨਮੈਂਟ ਦਾ ਸਾਧਨ, ਬਿਲਕੁਲ ਸਾਰਾ ਐਂਟਰਟੇਨਮੈਂਟ ਦਾ ਸਾਧਨ ਵੀ ਬੰਦ। ਨਿਊਜ਼ ਕਿਵੇਂ ਦੇਖੋਗੇ ਜਦੋਂ ਨਿਊਜ਼ ਚੈਨਲ ਨਹੀਂ ਚੱਲਣਗੇ, ਟੀਵੀ ਨਹੀਂ ਚੱਲਣੇ ਜੋ, ਸੋ ਇਹ ਦਿੱਕਤਾਂ ਨੇ। ਅਗਰ ਚਾਈਨਾ ਤੇ ਤਾਈਵਾਨ ਦੀ ਲੜਾਈ ਲੱਗਦੀ ਹੈ ਤਾਂ ਬਹੁਤ ਦਿੱਕਤ ਆਊਗੀ, ਚੀਜ਼ਾਂ ਮਿਲਣੀਆਂ ਨਹੀਂ, ਮੋਬਾਈਲ ਫੋਨ ਜਾਂ ਕੋਈ ਵੀ ਇਹੀ ਇਲੈਕਟ੍ਰੋਨਿਕ ਚੀਜ਼ ਹੈ ਉਹਨਾਂ ਦਾ ਧਿਆਨ ਰੱਖੋ, ਐਵੇਂ ਹੀ ਨਾ ਚੱਕ ਕੇ ਸੁੱਟਦੇ ਆ ਕਰੀਏ। ਆਪਾਂ ਅੱਜ ਕੱਲ੍ਹ ਕੀ ਕਰਦੇ ਹਾਂ, ਕਿਉਂਕਿ 100-50 ਰੁਪਏ ਸਸਤੀ ਚੀਜ਼ ਹੈ ਯਾਰ, ਇਹਨੂੰ ਸਿੱਟੋ, ਨਵੀਂ ਲੈ ਆਉਂਦੇ ਆ, ਉਹਦਾ ਧਿਆਨ ਰੱਖਣਾ। ਤੀਸਰੀ ਚੀਜ਼, ਇੱਕ ਹੋਰ ਚੀਜ਼ ਹੈ, ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਣ ਆ ਰਿਹਾ, ਉਹਨਾਂ ਮੈਂ ਕੱਲ੍ਹ ਬਹੁਤ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਇਕੋਨਮਿਸਟ ਔਰ ਸਾਰਿਆਂ ਨੂੰ ਦੇਖ ਕੇ ਇਹ ਚੀਜ਼ ਲਗਾਈ ਜਾ ਸਕਦੀ ਹੈ ਕਿ ਜਦੋਂ ਪ੍ਰੋਬਲਮ ਆਉਂਦੀ ਹੈ, ਕਹਿੰਦੇ ਜਦੋਂ ਕਿਤੇ ਪ੍ਰੋਬਲਮ ਹੁੰਦੀ ਹੈ ਉਹਦੇ 'ਚ ਇੱਕ ਓਪਰਚੁਨਿਟੀ ਵੀ ਹੁੰਦੀ ਹੈ। ਠੀਕ ਹੈ, ਉਹ ਓਪਰਚੁਨਿਟੀ ਲੋੜ ਕਾਢ ਦੀ ਮਾਂ, ਜਿਵੇਂ ਕਹਿੰਦੇ ਕਾਢ ਦੀ ਮਾਂ ਵੀ ਹੈ, ਲੇਕਿਨ ਇੱਕ ਓਪਰਚੁਨਿਟੀ ਹੁੰਦੀ ਹੈ ਕਿ ਜਦੋਂ ਚੀਜ਼ਾਂ ਨਹੀਂ ਸਹੀ ਚੱਲ ਰਹੀਆਂ ਤੁਸੀਂ ਉਹਦੇ ਵਿੱਚੋਂ ਵੀ ਪੈਸਾ ਕਮਾ ਸਕਦੇ ਹੋ, ਉਹਦੇ ਵਿੱਚ ਵੀ ਆਪਦਾ ਸਿਸਟਮ ਚਲਾ ਸਕਦੇ ਹੋ। ਉਹ ਓਪਰਚੁਨਿਟੀਜ਼ ਬਹੁਤ ਨੇ, ਇੰਡੀਆ ਕੋਲ ਓਪਰਚੁਨਿਟੀਜ਼ ਆ ਗਈਆਂ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇੰਡੀਆ ਕਿਸੇ ਵੱਲ ਵੀ ਨਹੀਂ ਹੈ, ਨਿਊਟਰਲ ਸਟੈਂਡ ਤੇ ਖੜਾ ਹੈ, ਇਸ ਕਰਕੇ ਇੰਡੀਆ ਕੋਲ ਬਹੁਤ ਓਪਰਚੁਨਿਟੀਜ਼ ਆ ਗਈਆਂ, ਆਪਣੇ ਕੋਲ ਵੀ ਓਪਰਚੁਨਿਟੀਜ਼ ਆ ਗਈਆਂ, ਆਮ ਬੰਦੇ ਕੋਲ ਵੀ ਓਪਰਚੁਨਿਟੀਜ਼ ਆ ਗਈਆਂ। ਉਹ ਓਪਰਚੁਨਿਟੀਜ਼ ਕੀ ਹੈ? ਇੱਕ ਬੰਦਾ ਹੈ ਜੀ ਵਾਰਨ ਬਫੇ, ਸ਼ਾਇਦ ਤੁਸੀਂ ਨਾਮ ਸੁਣਿਆ, ਵਾਰਨ ਬਫੇ, ਯਾ। ਸੋ ਵਾਰਨ ਬਫੇ, ਰਾਕੇਸ਼ ਝੁੰਝੁਨਵਾਲਾ, ਜਿਨ੍ਹਾਂ ਦੀ ਹੁਣੇ ਹਾਲ ਹੀ ਦੇ ਵਿੱਚ ਡੈਥ ਹੋਈ ਹੈ, ਜਿਹੜੇ ਸਵਰਗ ਸਰਦਾਰ ਗਏ ਨੇ, ਠੀਕ ਹੈ, ਇਹ ਸ਼ੇਅਰ ਮਾਰਕੀਟ ਦੇ ਰਾਜਾ ਮੰਨੇ ਜਾਂਦੇ ਨੇ ਇੰਡੀਆ ਦੇ ਵਿੱਚ। ਰਾਕੇਸ਼ ਝੁੰਝੁਨਵਾਲਾ ਹੈ ਉਹਨਾਂ ਚੋਂ ਇੱਕ ਸੀ, ਵਰਲਡ ਦਾ ਸਾਰਾ ਅਮੀਰ ਬੰਦਾ ਸੀ ਜਿਹੜਾ ਹੁਣ ਹੋਇਆ ਕਰਦਾ ਸੀ, ਹਲੇ ਵੀ ਉਹ ਸ਼ਾਇਦ ਅਮੀਰ ਹੀ ਹੈ, ਜਾਂ ਪਹਿਲੇ 2-4-5 ਬੰਦਿਆਂ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ, ਕਿਸੇ ਟਾਈਮ ਤੋਂ ਵਰਲਡ ਦਾ ਨੰਬਰ 1 ਸੀ, ਠੀਕ ਹੈ, ਉਹ ਵੀ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਗਾਉਂਦੇ ਸੀ, ਸ਼ੇਅਰ ਦਾ ਕੰਮ। ਵਾਰਨ ਬਫੇ ਦਾ ਕਹਿੰਦੇ, ਵਾਰਨ ਬਫੇ, ਠੀਕ ਹੈ। ਵਾਰਨ ਬਫੇ ਦਾ ਕਹਿਣਾ ਹੈ ਕਿ ਸ਼ੇਅਰ ਮਾਰਕੀਟ ਦੇ ਵਿੱਚ ਸ਼ੇਅਰ ਉਦੋਂ ਖਰੀਦੋ, ਇਕੁਇਟੀ ਉਦੋਂ ਖਰੀਦੋ, ਇਨਵੈਸਟਮੈਂਟ ਉਦੋਂ ਕਰੋ ਜਦੋਂ ਦੁਨੀਆ ਡਰੀ ਹੋਵੇ, ਔਰ ਉਦੋਂ ਵੇਚੋ ਜਦੋਂ ਦੁਨੀਆ ਚੌੜੀ ਹੋ ਕੇ ਚੱਲ ਰਹੀ ਹੋਵੇ। ਆਉਣ ਵਾਲਾ ਟਾਈਮ ਦੇ ਵਿੱਚ ਦੁਨੀਆ ਡਰੀ ਹੋਈ ਹੋਵੇ, ਕਿਉਂ? ਕਿਉਂਕਿ ਚੀਜ਼ਾਂ ਬਹੁਤ ਮਹਿੰਗੀਆਂ ਹੋ ਜਾਣਗੀਆਂ, ਆਮ ਮਰਾਂ ਦੀਆਂ ਚੀਜ਼ਾਂ ਲੈਣੀਆਂ ਔਖੀਆਂ ਹੋਣਗੀਆਂ, ਕੋਈ ਪ੍ਰੋਪਰਟੀ ਨਹੀਂ ਖਰੀਦ ਪਾਏਗਾ, ਕਿਉਂਕਿ ਪ੍ਰੋਪਰਟੀ ਅਗਰ ਕੋਈ ਪ੍ਰੋਪਰਟੀ ਖਰੀਦੇਗਾ ਨਹੀਂ, ਗਾਹਕ ਨਹੀਂ ਹੋਏਗਾ, ਤਾਂ ਪ੍ਰੋਪਰਟੀ ਸਸਤੀ ਹੋ ਜਾਏਗੀ। ਸ਼ੇਅਰ ਮਾਰਕੀਟ ਅਗਰ ਕ੍ਰੈਸ਼ ਕਰਦੀ ਹੈ, ਮਤਲਬ ਸ਼ੇਅਰ ਥੱਲੇ ਆ ਜਾਣਗੇ, ਸਸਤੇ ਆ ਜਾਣਗੇ, ਤੁਹਾਡੇ ਕੋਲ ਓਪਰਚੁਨਿਟੀ ਹੋਊਗੀ। ਜਦੋਂ ਸ਼ੇਅਰ ਮਾਰਕੀਟ ਥੱਲੇ ਆਵੇ, ਥੋੜੇ ਬਹੁਤ ਸ਼ੇਅਰ ਲੈ ਲਓ, ਜਦੋਂ ਸ਼ੇਅਰ ਮਾਰਕੀਟ ਹੋਰ ਥੱਲੇ ਆਵੇ, ਥੋੜੇ ਬਹੁਤ ਸ਼ੇਅਰ ਹੋਰ ਲੈ ਲਓ, ਕਿਉਂਕਿ ਕੁਛ
ਕਿ ਆਪਦੇ ਆਪ ਨੂੰ ਉਸ ਹਿਸਾਬ ਨਾਲ ਢਾਲ ਲਓ ਜਿੱਥੇ ਇਲੈਕਟ੍ਰੋਨਿਕਸ ਦੀ ਲੋੜ ਘੱਟ ਪਵੇ। ਅਗਰ ਚਾਈਨਾ ਤਾਈਵਾਨ ਦੀ ਲੜਾਈ ਲੱਗਦੀ ਹੈ ਤਾਂ ਆਪਦਾ ਸਿਸਟਮ ਉਹੋ ਜਿਹਾ ਬਣਾਓ ਕਿ ਇਲੈਕਟ੍ਰੋਨਿਕਸ ਦੀ ਲੋੜ ਘੱਟ ਪਵੇ, ਬਾਕੀ ਚੀਜ਼ਾਂ ਨੂੰ ਵਰਤੀਏ, ਮੇਡ ਇਨ ਇੰਡੀਆ ਵੱਲ ਧਿਆਨ ਦੇਈਏ। ਕਿਉਂਕਿ ਅਗਰ ਆਪਾਂ ਇਸ ਟਾਈਮ ਦੇ ਵਿੱਚ ਮੇਡ ਇਨ ਇੰਡੀਆ ਬਣਾ ਗਏ ਤਾਂ ਹੋ ਸਕਦਾ ਹੋਰ ਸਾਰੇ ਦੇਸ਼ ਜਿਹੜਾ ਚਾਈਨਾ ਤੋਂ ਲੈ ਰਹੇ ਨੇ, ਜਿਹੜਾ ਤਾਈਵਾਨ ਤੋਂ ਲੈ ਰਹੇ ਨੇ, ਉਹ ਆਪਣੇ ਤੋਂ ਲੈਣ। ਲੈ ਵੀ ਮਿੱਤਰੋ, ਇੱਕ ਗੱਲ ਤਾਂ ਸਮਝ ਆ ਗਈ ਭਾਜੀ ਵਾਲੀ ਵੀ, ਆਹ ਜਿਹੜਾ ਮੋਬਾਈਲਾਂ ਦਾ ਜਿਹੜਾ ਤੁਸੀਂ ਚੱਲਣ ਹੈ ਨਾ, ਇਹਨੂੰ ਘਟਾਓ। ਦੋ ਦਿਨ ਪਹਿਲਾਂ ਮੈਂ ਤੁਹਾਨੂੰ ਵੀਡੀਓ ਪਾਈ ਸੀ ਨਾ, ਉਹ ਜਿਹੜੀ ਘਰੇ ਲੜਾਈ ਹੁੰਦੀ ਸੀ ਉਹ ਵੀ ਬੰਦ ਹੋ ਜੂਗੀ। ਬਿਲਕੁਲ, ਉਹ ਤਾਂ ਖੈਰ ਬਚ ਗਏ ਛਿੱਤਰ ਪੈਂਦੇ ਪੈਂਦੇ, ਚਲੋ ਉਹ ਇੱਕ ਅਲੱਗ ਮੁੱਦਾ। ਲੇਕਿਨ ਮੋਬਾਈਲ ਦੇ ਉੱਤੇ ਵੀ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੂੰਗਾ ਕਿ ਜੀ ਅੱਜ ਦੀ ਡੇਟ ਦੇ ਵਿੱਚ ਇਹਨਾਂ ਨੇ ਤਾਂ ਸਿਰਫ ਇੱਕ ਤਰ੍ਹਾਂ ਦੀ ਗੱਲ ਕੀਤੀ ਸੀ, ਅੱਜ ਦੀ ਡੇਟ ਦੇ ਵਿੱਚ ਆਪਣੇ ਬੱਚੇ, ਆਪਣੇ ਮੇਰੇ ਭੈਣ ਭਰਾ ਜਿਹੜੇ ਕਿ ਯੰਗ ਏਜ ਦੇ ਵਿੱਚ ਨੇ, ਉਹ ਇਸ ਤਰ੍ਹਾਂ ਦੀਆਂ ਵੀਡੀਓਜ਼ ਪਾ ਰਹੇ ਨੇ ਕਿ ਜਿਹੜਾ ਸ਼ਾਇਦ ਫੈਮਿਲੀ ਨਾਲ ਬੈਠ ਕੇ ਨਹੀਂ ਦੇਖਿਆ ਜਾ ਸਕਦਾ। ਛੋਟੇ ਬੱਚੇ ਨੂੰ ਉਹ ਜਿਹੀਆਂ ਵੀਡੀਓਜ਼ ਦਿਖਾਉਣੀਆਂ ਚੰਗੀਆਂ ਨਹੀਂ ਲੱਗਦੀਆਂ। ਆਪਣੀਆਂ ਕੁੜੀਆਂ, ਆਪਣੀਆਂ ਭੈਣਾਂ, ਆਪਣੀਆਂ ਲੇਡੀਜ਼ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾ ਰਹੀਆਂ ਨੇ ਜਿਹੜੀਆਂ ਆਮ ਦੇਖੀਆਂ ਨਹੀਂ ਜਾ ਸਕਦੀਆਂ। ਅਗਰ ਤੁਹਾਨੂੰ ਉਹ ਵੀਡੀਓਜ਼ ਠੀਕ ਨਹੀਂ ਲੱਗਦੀਆਂ ਤਾਂ ਤੁਸੀਂ ਜਾ ਕੇ ਉਹ ਰਿਪੋਰਟ ਕਰੋ। ਉੱਥੇ ਆਪਸ਼ਨ ਅਵੇਲੇਬਲ ਹੁੰਦੀ ਹੈ, ਫੇਸਬੁੱਕ 'ਤੇ ਵੀ ਅਤੇ ਯੂਟਿਊਬ 'ਤੇ ਵੀ ਆਪਸ਼ਨ ਅਵੇਲੇਬਲ ਹੈ। ਤੁਸੀਂ ਉਹਨੂੰ ਰਿਪੋਰਟ ਕਰ ਦੋਗੇ ਤਾਂ ਉਹ ਯੂਟਿਊਬ ਉਸ ਨੂੰ ਦੇਖੂਗਾ, ਕਿਉਂਕਿ ਤੁਹਾਡੀ ਰਿਪੋਰਟ ਦੇ ਉੱਤੇ ਇਹ ਚੀਜ਼ ਦੇਖੋ। ਜਦੋਂ ਇੱਕ ਕੋਈ ਵੀ ਚਾਰ ਬੰਦੇ, ਚਾਰ ਜਾਂ ਪੰਜ ਜਾਂ ਦਸ ਜਾਂ 20 ਬੰਦੇ ਵੀਡੀਓ ਨੂੰ ਰਿਪੋਰਟ ਕਰਨਗੇ ਤਾਂ ਉਹ ਯੂਟਿਊਬ ਵੀ ਉਸ ਤਰ੍ਹਾਂ ਦੀ ਵੀਡੀਓਜ਼ ਫਿਰ ਜ਼ਿਆਦਾ ਪ੍ਰਮੋਟ ਨਹੀਂ ਕਰੂਗਾ, ਲੋਕਾਂ ਨੂੰ ਨਹੀਂ ਦਿਖਾਊਗਾ, ਬੈਨ ਕਰ ਦੂਗਾ। ਔਰ ਬੈਨ ਹੋ ਸਕਦਾ ਬੈਨ ਵੀ ਕਰਦੇ, ਕਿਉਂਕਿ ਉਹਨਾਂ ਨੂੰ ਵਾਰਨਿੰਗ ਦਊਗਾ, ਅਗਰ ਉਹ ਨਹੀਂ ਵਾਰਨਿੰਗ ਮੰਨਣਗੇ ਉਸ ਤਰ੍ਹਾਂ ਦੀ ਵੀਡੀਓਜ਼ ਬਣਾਉਣਗੇ ਤਾਂ ਉਹ ਬੈਨ ਵੀ ਕਰ ਦਿੱਤੇ ਜਾਣਗੇ, ਜਾਂ ਉਹਦੇ ਉੱਤੇ ਇੱਕ ਲੇਬਲ ਆ ਜੂਗਾ ਕਿ ਇਹ ਐਪਰੋਪ੍ਰੀਏਟ ਨਹੀਂ ਹੈ, ਤੁਸੀਂ ਉਹਨੂੰ ਦੁਬਾਰਾ ਨਹੀਂ ਦੇਖੋਗੇ। ਜੇ ਅਗਰ ਤੁਸੀਂ ਉਹਨੂੰ ਰਿਪੋਰਟ ਕੀਤਾ ਹੋਵੇ, ਤੁਹਾਨੂੰ ਉਹ ਜਿਹੀਆਂ ਦੁਬਾਰਾ ਵੀਡੀਓਜ਼ ਨਹੀਂ ਦਿਖਾਇਆ ਜਾਏਗਾ। ਉਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਸੋਸ਼ਲ ਮੀਡੀਆ ਦੇਖਣਾ ਬਹੁਤ ਜ਼ਰੂਰੀ ਹੈ, ਬਹੁਤ ਅੱਛੀ ਚੀਜ਼ ਹੈ, ਲੇਕਿਨ ਉਹਦਾ ਦੁਰਉਪਯੋਗ ਨਾ ਕਰੀਏ। ਵੈਸਟਰਨ ਵਰਲਡ, ਨਾ ਤਾਂ ਆਪਾਂ ਵੈਸਟਰਨ ਵਰਲਡ ਦੇ ਐਗਜੈਕਟ ਉੱਥੇ ਪਹੁੰਚ ਰਹੇ ਹਾਂ, ਨਾ ਆਪਾਂ ਆਪਦੇ 'ਤੇ ਆ, ਆਪਾਂ ਵਿਚਾਲੇ ਜੇ ਫਸ ਗਏ, ਜਿਹੜੀ ਬਹੁਤ ਗਲਤ ਚੀਜ਼ ਹੈ। ਕਹਿੰਦੇ ਆ ਕਿ ਆਪਦਾ ਚੰਗਾ ਵੀ ਛੱਡਤਾ, ਉਹਨਾਂ ਦਾ ਵੀ ਚੰਗਾ ਛੱਡਤਾ, ਦੋਨੇ ਪਾਸਿਆਂ ਦੀ ਗਲਤ ਚੀਜ਼ਾਂ ਲੈ ਲਈਆਂ। ਉਹ ਕੰਮ ਨਾ ਕਰੀਏ, ਦੋਨੇ ਪਾਸੇ ਦੀਆਂ ਸਹੀ ਚੀਜ਼ਾਂ ਲਈਏ। ਚਲੋ ਠੀਕ ਹੈ ਭਾਜੀ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੱਸਿਆ, ਅਤੇ ਤੁਹਾਨੂੰ ਵੀ ਆਈ ਥਿੰਕ ਸਾਰਿਆਂ ਨੂੰ ਸਮਝ ਆ ਗਿਆ ਹੋਣਾ ਆਹ ਗੱਲ ਅਸੀਂ ਦੁਬਾਰਾ ਰਿਪੀਟ ਇਸ ਕਰਕੇ ਕੀਤੀ ਹੈ, ਕਿਉਂਕਿ ਇਹ ਜਿਹੜਾ ਵੀਡੀਓਜ਼ ਹੈ ਨਾ, ਇਹ ਗਲੇ ਦੀ ਹੱਡੀ ਬਣੀਆਂ ਹੋਈਆਂ, ਨਾ ਤਾਂ ਇਹ ਅੰਦਰ ਜਾਂਦੀ ਹੈ ਅਤੇ ਨਾ ਹੀ ਇਹ ਬਾਹਰ ਜਾਂਦੀ ਹੈ, ਨਾ ਤਾਂ ਆਪਾਂ ਛੱਡ ਸਕਦੇ ਹਾਂ ਅਤੇ ਨਾ ਹੀ ਆਪਾਂ ਚੰਗੀ ਤਰ੍ਹਾਂ ਇਹਨੂੰ ਅਡੋਪਟ ਕਰ ਸਕਦੇ ਹਾਂ। ਅਤੇ ਜਿਹੜੀ ਰਿਸੈਸ਼ਨ ਵਾਲੀ ਗੱਲ ਕੀਤੀ ਹੈਗੀ ਆ, ਮੰਦੀ ਵਾਲੀ ਗੱਲ ਕੀਤੀ ਹੈ, ਜਿਹੜੀ ਆਪਾਂ ਭਾਜੀ ਨੇ ਸਮਝਾਈ ਹੈਗੀ ਆ, ਰਾਤ ਵੀ ਮੈਨੂੰ ਭਾਜੀ ਨੇ ਸਮਝਾਇਆ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਨੂੰ ਉਦੋਂ ਸਮਝ ਨਹੀਂ ਆਈ ਸੀ, ਹੁਣ ਮੇਰੇ ਥੋੜ੍ਹਾ ਥੋੜ੍ਹਾ ਦਿਮਾਗ 'ਚ ਪੈ ਰਹੀ ਹੈਗੀ ਹੈ, ਅਤੇ ਹੋ ਸਕਦਾ ਤੁਹਾਨੂੰ ਵੀ ਸਾਰਿਆਂ ਨੂੰ ਸਮਝ ਆ ਗਈ ਹੋਵੇ। ਭਾਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਗੱਲ ਨੂੰ ਐਡੇ ਵਧੀਆ ਤਰੀਕੇ ਨਾਲ ਸਮਝਾਤਾ। ਠੀਕ ਹੈ ਦਰਸ਼ਕੋ, ਠੀਕ ਹੈ ਜੀ, ਇੱਕ ਵਾਰ ਫਿਰ ਮੈਂ ਤੁਹਾਨੂੰ ਰਿਕੁਐਸਟ ਕਰਦਾ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨਾ। ਤਾਂ ਫਿਰ ਮਿਲਾਂਗੇ ਇੱਕ ਨਵੇਂ ਮੁੱਦੇ ਦੇ ਨਾਲ, ਇੱਕ ਨਵੀਂ ਗੱਲਬਾਤ ਦੇ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ।